आप लिहो तुम कथा सुधारी। सतनाम श्री वाहिगुरु साहिब जी। अजमत जत श्री नानक गादी, करे सेव बनियत अहलादी। बिगरन ते पाए न कल्याण, एह तो सारे विद्यत जहान। वाहिगुरु जी का खालसा वाहिगुरु जी की फतेह। सत्कार जो गुरु की साजी नवाजी साध संगत जी, आप जी सतगुरां दी गोद विच बैठ के संध्या दे दीवाना विच सोधा रह राज साहिब जी दे पाठ आरती आरती दा कीर्तन सरवण कर रहे सी। आओ हुण अपनियां मनवृत्तियां नूं मीरी पीरी दे मालक छेवें पातशाह जी दे चरणां च जोड़िए। आप जी ने पिछले प्रकरणा विच सरवण कीता है। सतगुरु जी ने श्री अमृतसर साहब जंग फतेह कीता। 7000 तुरकां दी फौज मुगल सिखां दे नाल चढ़ के आई सी, मैदाने जंग विच ही फतेह कर दित्ती और दुष्टां नूं नबेड़ के महाराज साहिब जी चवाल पिंड पहुँचे, जिथे अपनी बेटी बीबी वीरो दा विआह भाई साधु दे नाल करके डोली तोर दित्ती। आप सतगुरु जी तरन तारण साहब और तरन तारण साहब तों गोइंदवाल साहब वल चाले पाए। उधरों जिहड़ी भजी हुई फौज सी, थोड़े बाले बचे हुए, वह बादशाह कोल गए और अपनी हार दा किस्सा सुनाया। सुन के बादशाह नूं बड़ी अग लगी। फिर अपनियां जरनैलां नूं सद के कहण लगा कि जाओ गुरु हरगोबिंद साहब नाल युद्ध करन दी तैयारी करो। कोल वजीर खां खड़ा सी, जो गुरु घर दा पक्का शरधालू, बाणी दा रसिया ते सुखमणी साहब दे दो पाठ नेम नाल रोज़ करदा सी। उस वजीर खां ने बादशाह नूं बेनती कीती, बादशाह सलामत, करनी तुसीं अपनी मर्जी है, पर मैं तुहाडा शुभ चिंतक होण दे नाते तुहानूं इह सलाह दिआं कि गुरुआं पीरां संतां महापुरशां नाल मत्था नहीं लाईदा। संतां नाल वैर कमावंदे, दुष्टां नाल मोह प्यार, आगे पाछे सुख नहीं, मर जम्मै वारो वार। यह गुरु नानक दी गद्दी बड़ी महान गद्दी है। कोई बचन गुरु साहब दा निकल गया, तुहाडे शरीर नूं कोई कष्ट हो गया, फिर की करोगे? इन्हां साधुआं संतां महापुरशां फकीरां तों डरदे रहना चाहीदा। ये बचन वजीर खां बादशाह दे कन्नां विच पा रहा है, बादशाह नूं समझा रहा है, इस लड़ाई नूं टालन दा यतन कर रहा है। आओ एक कथा सरवण करिए, प्रेम नाल आखिए सतनाम श्री वाहे गुरु साहिब जी, सतनाम श्री वाहे गुरु साहिब जी। अजमत जत श्री नानक गादी। कहन लगा महाराज गुरु नानक साहब दी गद्दी बड़िया अजमतां नाल भरी हुई है। करे सेव बनियत अहलादी। हे बादशाह, जेड़ा इस गद्दी दी सेवा करदा ओनू खुशियां मिलदियां ने, उहदे घर विच रब दियां रहमतां हुंदियां ने। बिगड़न ते पाए ना कल्याण, जेड़ा इस गद्दी नाल मत्था लांदा विगड़ पैंदा, उहदा भला नहीं हुंदा। एह तो सारे विद्यत जहान। और ए बादशाह, ये गल सारी दुनिया नूं पता, ये मैं नहीं कह रहा, हिंदुस्तान दा बच्चा बच्चा जानदा, सारी दुनिया जानदी है कि गुरु नानक साहब दी बराबरी कोई कर नहीं सकदा। सब ते वड्डा सतगुरु नानक जिन कल राखी मेरी। मियां मीर पीर गंभीर। तुहाडे वड्डे महापुरश साईं मियां मीर जी पीरां दे पीर हन। इहो जे महापुरश लभणे बड़े मुश्किल हन, जिहड़े हर वेले अल्लाह दी याद विच जुड़े रहण वाले, करामातां शक्तियां रिधियां सिधियां दे मालक, जिन्हां दे चरणां विच सारियां गैबी शक्तियां वसदियां हन और रूहानी मंडल दे विच विचरन वाले साधु हन साईं मियां मीर जी। मन है तुर कानो लख तीर। सारा हिंदुस्तान ही नहीं, मक्के मदीने तक मुसलमान उन्हां नूं मन्नदे हन। कोई मसला मक्के मदीने च भी हल ना होवे ते उह साईं मियां मीर जी कोल आउंदे हन, उन्हां कोलों अपने रूहानी मसले हल करवाउंदे हन। तिन्हो अदायब केतक राखा। ते गुरु हरगोबिंद साहब दा साईं मियां मीर जी भी सत्कार करदे, उन्हां नूं अगों दी लैण जांदे,
ਉਹਨਾਂ ਨੂੰ ਆਪਣੀ ਉੱਤੋਂ ਉੱਚੀ ਥਾਂ 'ਤੇ ਬਿਠਾਉਂਦੇ ਹਨ, ਕਿੰਨਾ ਅਦਬ ਰੱਖਦੇ ਹਨ। ਵੀ ਸਾਈਂ ਮੀਆਂ ਮੀਰ ਜੀ ਕਹਿੰਦੇ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਅੱਲਾ ਹੀ ਹੈ, ਖੁਦਾ ਹੀ ਹੈ। ਹਾਂਜੀ, ਤੁਮ ਪੁੱਛਾ ਗੁਰ ਜਸ ਅਤ ਭਾਖਾ। ਅਤੇ ਬਾਦਸ਼ਾਹ, ਤੁਸੀਂ ਕੁਝ ਦਿਨ ਪਹਿਲਾਂ ਪੁੱਛਿਆ ਵੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਕੀ ਅਵਸਥਾ ਹੈ, ਅਤੇ ਸਾਈਂ ਮੀਆਂ ਮੀਰ ਨੇ ਤੁਹਾਨੂੰ ਦੱਸਿਆ ਸੀ ਵੀ ਮੇਰੀ ਨਿਗਾਹ ਵਿੱਚ ਉਹੀ ਖੁਦਾ ਹਨ, ਹੋਰ ਕੋਈ ਖੁਦਾ ਮੈਂ ਵੇਖਿਆ ਨਹੀਂ। ਗੁਰੂ ਹਰਗੋਬਿੰਦ ਸਾਹਿਬ ਵੇਖੇ ਨੇ। ਜਦੋਂ ਅਸੀਂ ਅਕਾਲ ਪੁਰਖ ਦੇ ਦਰਬਾਰ 'ਚ ਜਾਂਦੇ ਹਾਂ ਅਤੇ ਉੱਥੇ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ, ਅੱਲਾਹ ਤਾਲਾ ਦੇ ਦਰਬਾਰ 'ਚ ਗੁਰੂ ਹਰਗੋਬਿੰਦ ਸਾਹਿਬ ਹੀ ਦਿਖਦੇ ਹੈ, ਹੋਰ ਨਹੀਂ ਕੋਈ ਦਿਸਦਾ। ਇਸ ਕਰਕੇ ਮੇਰੀ ਨਿਗਾਹ ਵਿੱਚ ਗੁਰੂ ਹਰਗੋਬਿੰਦ ਸਾਹਿਬ ਤੋਂ ਵੱਡਾ ਕੋਈ ਨਹੀਂ ਹੈ। ਗੁਰ ਖੁਦਾਏ ਕੇ ਰੂਪ ਬਤਾਏ। ਸਾਈਂ ਮੀਆਂ ਮੀਰ ਨੇ ਤੁਹਾਨੂੰ ਦੱਸਿਆ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਖੁਦਾ ਦੇ ਰੂਪ ਹਨ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਅੱਲਾ ਦਾ ਨੂਰ ਹਨ। ਸਕਲ ਪੀਰ ਜਹ ਨਿਸ ਦਿਨ ਧਿਆਏ। ਸਾਰੇ ਪੀਰ ਫਕੀਰ ਪੈਗੰਬਰ ਉਹਨਾਂ ਨੂੰ ਧਿਆਉਂਦੇ ਹਨ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ, ਸਾਰੀ ਸ੍ਰਿਸ਼ਟੀ ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ ਜਪਦੀ ਹੈ। ਜੇ ਰਿਸ ਕਰ ਸ਼੍ਰੀ ਹਰਗੋਬਿੰਦ। ਗੁਰੂ ਹਰਗੋਬਿੰਦ ਸਾਹਿਬ ਨੂੰ ਤੁਸੀਂ ਨਾਰਾਜ਼ ਨਾ ਕਰੋ। ਜੇ ਕਿਤੇ ਉਹ ਨਾਰਾਜ਼ ਹੋ ਕੇ, ਗੁੱਸੇ ਹੋ ਕੇ ਕਹਿ ਕੋ ਵਾਕ ਬਨ ਸ਼ਤਰ ਮਨਿੰਦ ਆਪਣੀ ਰਸਨਾ ਤੋਂ ਕੋਈ ਸਰਾਪ ਦੇ ਦੇਣ ਤਾਂ ਤੁਸੀਂ ਬਚ ਨਹੀਂ ਪਾਓਗੇ। ਬਾਦਸ਼ਾਹ, ਤੁਹਾਡੇ ਲਈ ਬੜੀਆਂ ਮੁਸੀਬਤਾਂ ਖੜੀਆਂ ਹੋ ਜਾਣਗੀਆਂ, ਕਿਉਂਕਿ ਨਾਨਕ ਦਾਸ ਮੁਖ 'ਤੇ ਜੋ ਬੋਲੈ ਈਹਾਂ ਊਹਾਂ ਸੱਚ ਹੋਵੇ। ਮਹਾਂਪੁਰਸ਼ ਜੋ ਬੋਲ ਦਿੰਦੇ ਹੈ ਉਹ ਇੱਥੇ ਵੀ ਸੱਚ ਹੁੰਦਾ, ਅੱਗੇ ਵੀ ਸੱਚ ਹੁੰਦਾ। ਉਹਨਾਂ ਦੀ ਰਸਨਾ ਤੋਂ ਨਿਕਲੇ ਬੋਲ ਕਿਸੇ ਕੋਲੋਂ ਮੋੜੇ ਨਹੀਂ ਜਾਂਦੇ। ਪੁੰਨ ਉਪਾਏ ਨਹਿ ਬਨ ਹੈ ਕੋਈ। ਜੇ ਗੁਰੂ ਹਰਗੋਬਿੰਦ ਸਾਹਿਬ ਕੋਈ ਬਚਨ ਕਰ ਦੇਣ, ਤੁਹਾਡੀ ਸਿਹਤ ਦਾ, ਤੁਹਾਡੇ ਸਰੀਰ ਦਾ ਕੋਈ ਨੁਕਸਾਨ ਹੋਵੇ, ਤੁਹਾਡੇ ਰਾਜਕਾਜ ਦਾ ਕੋਈ ਕੰਮ ਵਿਗੜੇ, ਉਹਦਾ ਫਿਰ ਕੋਈ ਹੱਲ ਨਹੀਂ ਕਿਸੇ ਕੋਲ। ਕਿਸੇ ਪੀਰ ਫਕੀਰ ਵਿੱਚ ਇੰਨੀ ਤਾਕਤ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਬਚਨਾਂ ਦੇ ਤੀਰਾਂ ਨੂੰ ਮੋੜ ਸਕੇ। ਹਾਂਜੀ, ਮਿਟ ਹੈ ਨਹੀਂ ਸਫਲ ਸੋ ਹੋਈ। ਉਹਨਾਂ ਦੇ ਬਚਨ ਨੂੰ ਕੋਈ ਨਹੀਂ ਮੇਟ ਸਕਦਾ। ਇੱਕ ਸਾਧ ਬਚਨ ਅਟਲਾਦਾ, ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ। ਕੋਈ ਦੁਨੀਆਂ ਦੀ ਤਾਕਤ ਨਹੀਂ ਮਹਾਰਾਜ ਸਾਹਿਬ ਜੀ ਦੀ ਰਸਨਾ ਦੇ ਬੋਲਾਂ ਨੂੰ ਮੇਟ ਸਕੇ। ਕੁਸ਼ਲ ਸਰੀਰ ਆਪ ਹੀ ਚਾਹੀ। ਮੈਂ ਆਪਦਾ ਸੇਵਕ ਹਾਂ, ਤੁਹਾਡਾ ਲੂਣ ਖਾਂਦਾ ਬਾਦਸ਼ਾਹ ਸਲਾਮਤ, ਤੁਹਾਡੀ ਖੈਰ ਖਾਂ ਹਾਂ। ਮੈਂ ਚਾਹੁੰਦਾ ਤੁਹਾਡਾ ਸਰੀਰ ਰਾਜੀ ਰਵੇ, ਤੁਹਾਡੇ ਉੱਤੇ ਕੋਈ ਕਸ਼ਟ ਨਾ ਆਵੇ। ਜਾਂ ਤੇ ਮੈਂ ਤੁਮ ਸੋ ਇਮ ਕਹੀ। ਇਸ ਕਰਕੇ ਸ਼ਹਿਨਸ਼ਾਹ ਮੈਂ ਤੁਹਾਨੂੰ ਇਹ ਸੱਚਾਈ ਦੱਸੀ ਹੈ, ਤੁਸੀਂ ਪੁੱਛੀ ਹੈ, ਅਤੇ ਮੈਂ ਤੁਹਾਡਾ ਸਲਾਹਕਾਰ ਹੋਣ ਦੇ ਨਾਤੇ ਤੁਹਾਨੂੰ ਚੰਗੀ ਸਲਾਹ ਦੇਣੀ ਚਾਹੁੰਦਾ। ਆਗੈ ਮਾਲਕ ਆਪ ਵਿਚਾਰੋ। ਅੱਗੇ ਤੁਸੀਂ ਮਾਲਕ, ਤੁਸੀਂ ਸ਼ਹਿਨਸ਼ਾਹ ਹੋ, ਮੈਂ ਤੁਹਾਡਾ ਨੌਕਰ ਹਾਂ। ਨੌਕਰ ਸਲਾਹ ਦੇ ਸਕਦਾ ਹੈ, ਕਰਨੀ ਤਾਂ ਮਾਲਕ ਨੇ ਆਪਣੇ ਮਨ ਦੀ ਮਰਜ਼ੀ ਹੈ। ਤੁਸੀਂ ਸ਼ਹਿਨਸ਼ਾਹ ਹਿੰਦੁਸਤਾਨ ਹੋ, ਭਾਰਤ ਦੇ ਹਿੰਦੁਸਤਾਨ ਦੇ ਬਾਦਸ਼ਾਹ ਹੋ ਤੁਸੀਂ। ਜੋ ਤੁਸੀਂ ਮੂੰਹ ਤੋਂ ਕਹੋਗੇ ਹੋਣਾ ਤਾਂ ਉਹੀ ਹੈ। ਮੈਂ ਤੁਹਾਨੂੰ ਸਿਰਫ ਸਲਾਹ ਦਿੱਤੀ ਹੈ, ਅੱਗੇ ਵਿਚਾਰ ਲਓ ਵੀ ਜੇ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਨਾਲ ਬਣਾ ਕੇ ਰੱਖਣੀ ਹੈ ਜਾਂ ਉਹਨਾਂ ਦੇ ਨਾਲ ਵਿਗਾੜ ਪਾਉਣਾ ਹੈ। ਛੋਟੀਆਂ ਛੋਟੀਆਂ ਗੱਲਾਂ ਪਿੱਛੇ ਬਹੁਤੀਆਂ ਵੱਡੀਆਂ ਲੜਾਈਆਂ ਕਰਨੀਆਂ ਸਿਆਣਿਆਂ ਦਾ ਕੰਮ ਨਹੀਂ ਹੁੰਦਾ। ਤੁਸੀਂ ਸਿਆਣੇ ਬਾਦਸ਼ਾਹ ਹੋ, ਮਹਾਂਪੁਰਸ਼ਾਂ ਸਾਧੂਆਂ ਨਾਲ ਕਾਹਦਾ ਵੈਰ। ਹਾਂਜੀ, ਆਪਣੀ ਭਲੀ ਬੁਰੀ ਨਿਰਧਾਰੋ। ਤੁਸੀਂ ਆਪ ਆਪਣਾ ਭਲਾ ਬੁਰਾ ਸੋਚ ਸਕਦੇ ਹੋ। ਤੁਹਾਨੂੰ ਅੱਲਾਹ ਤਾਲਾ ਨੇ ਬੜੀ ਉੱਜਲ ਬੁੱਧੀ ਦਿੱਤੀ ਬਾਦਸ਼ਾਹ, ਤੁਸੀਂ ਬੜੇ ਸਿਆਣੇ ਹੋ। ਸਲਾਹ ਕਰ ਲਓ ਆਪਣੇ ਮਨ ਨਾਲ ਵੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਹੈ। ਔਰ ਮੈਂ ਸੁਣਿਓ ਸੋ ਕਿਨਹੋ ਉਚਾਰੇ। ਮੈਂ ਨਾਲ ਇੱਕ ਹੋਰ ਗੱਲ ਸੁਣੀ, ਮੈਨੂੰ ਕਿਸੇ ਨੇ ਹੁਣੇ ਹੁਣੇ ਖਬਰ ਦਿੱਤੀ ਹੈ। ਹਾਂਜੀ, ਸ਼੍ਰੀ ਅੰਮ੍ਰਿਤਸਰ ਸ਼ੋਰ ਸਧਾਰੇ। ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਛੱਡ ਕੇ ਚਲੇ ਗਏ, ਉਹ ਕਿੱਧਰ ਹੋਰ ਚਲੇ ਗਏ। ਜੇ ਉੱਥੇ ਹੁੰਦੇ ਤੁਹਾਡੇ ਨਾਲ ਜਿੱਦਬਾਜ਼ੀ ਹੋਣੀ ਸੀ, ਲੜਾਈ ਹੋਣੀ ਸੀ, ਤੁਸੀਂ ਕਰ ਲੈਂਦੇ। ਜਦੋਂ ਉੱਥੋਂ ਚਲੇ ਹੀ ਗਏ ਨੇ ਅਤੇ ਉਹਨਾਂ ਦਾ ਪਿੱਛਾ ਕਰਨ ਦਾ ਹੁਣ ਕੋਈ ਲਾਭ ਨਹੀਂ ਹੈ। ਚੜ ਲਸ਼ਕਰ ਕਿਤੇ ਜਾਏ ਪਿਛਾਰੀ। ਜੇ ਤੁਸੀਂ ਉਹਨਾਂ ਦੇ ਪਿੱਛੇ ਫੌਜਾਂ ਭੇਜੋਗੇ, ਲਸ਼ਕਰ ਜਾਏਗਾ, ਸੈਨਾ ਉਹਨਾਂ ਦਾ ਪਿੱਛਾ ਕਰੇਗੀ,
रौरा परह मुलक महपारी। मुलक च रौला पाएगा, देश के अंदर रौला पाएगा जदों अपने देश का बादशाह अपनी प्रजा के लोगों लड़न लई फौजा भेजदा ना, उदों देश की बदनामी होंदी। कोई चंगा नहीं कहिंदा भई अपने ही मुल्क दे विच अपनी प्रजा उत्ते साधुआं संतां उत्ते हमला। चलो कोई बाहरले मुल्क का बंदा हमला करे, बादशाह कोई दूसरा, उहदे मुकाबले ते फौज तुहाडी जांदी, ठीक। एक साधु गुरु नानक की गद्दी दे मालक फकीर साधु, उन्हां दे पिछे तुसी फौजां भेजो ते मुल्क च रौला बहुत पवेगा, बदनामी तुहाडी होवेगी। लरन बिखै अनगन है दोष। हे बादशाह, गुरु हरगोबिंद साहब नाल लड़ाई करन च बड़ियां ही साडे वास्ते नमोशियां हन, बड़े दोष हन, बड़े घाटे हन। मम मत सनहो त्याग देहो रोस। मेरी तां बेनती है हाथ जोड़ के, जे तुसी मनो ते हुण गुस्सा गिला छड्डो, रोस छड्डो, तुसी अपने घर आराम नाल राज करो, ते ओ ते साधु संत फिरदे फकीर उहनां नाल तुसी छेड़खानी ना करो। शाह जहां सुन हृदय बेचारी। वजीर खां दी गल दा असर पैंदा सी, क्योंकि वजीर खां गुरबाणी दा रसिया सी। साध संगत जी, जेड़े महापुरश बाणी पढ़दे नाम जपदे ना, उहनां दी गल वी मोड़नी बड़ी औखी हुंदी है। मेरे वर्गे दी गल कोई मंदा नहीं, कोई सुनदा नहीं। ते जिन्हां ने रसना ते गुरबाणी है, गुरु गुरु जपदे ने, गुरु परमेश्वर ते भरोसा रखदे ने, जो कोई बोल देंदे ने उही मन्या जांदा, कोई मेट नहीं सकदा। इहनूं कहिंदे वाक शक्ति, बाणी पढ़न वाले दी जबान च पावर हुंदी। वजीर खां दो पाठ सुखमणी साहब दे नेम नाल करदा सी, उठदिआं बहिंदिआं परमेश्वर दा नाम जपी जांदा सी, क्योंकि गुरबाणी सुण के उहदा जलोदर दा रोग गिआ सी। ते बाबा बुढ़ा जी ने उन्हों अरोग कर दिता सी, ते उस तो बाद वो फिर नेम नाल बाणी सुखमणी साहब पढ़ता सी, ते उहदी गल बादशाह भी सुन के ना सोचां च पै गया भी ये गल तां सियाणी कर रहा। मेरे देश च रहिंदे ने गुरु जी साधु संत फकीर, उन्हां महापुरशां नाल मैं जंग करां, मेरी बदनामी ज होवेगी। हाँ जी, उचरा है साच भले निरतारी। बादशाह सोचन लग पिया, विचारन लग पिया भी ये गल जिहड़ी वजीर खां कह रहा है ये सच कह रहा है। तन की कुशल सरब ते नीके। सब तो जरूरी अपना शरीर राजी रवे, अपनी जान बचे, किते ये ना होवे मैं फौजा चाढ़दा फिरां ते ओ अपना बचन चला देन। फौजा नाल ते फौजा लड़ लैंदियां, तलवारां वाले तलवारां नाल, तोपां वाले तोपां नाल लड़ लैंदे आ, पर साधु महापुरश दे बोलां विच्चों जिहड़ा तीर चलदा उहनूं कौण रोकेगा। आखो श्री वाहिगुरू। हरगोबिंद साहब दी जबान तों जिहड़ा बोल निकलेगा उह तां नहीं मिटेगा। कोई सराप दे देण, कोई बचन कर देण, फिर मेरा की बनेगा। दुख बहीन होए चहवत जी के। जिन्ना चिर जीना आपां सुख नाल जीवीए, कानू किसे महापुरश दा सराप लईए। तजेओ क्रोध कह पर है न दुंद। सो बादशाह ने अपना गुस्सा ठंडा कर लिया, हुण लड़ाई नहीं करनी, गुरु हरगोबिंद साहब ते दोबारा हमला नहीं करना, ये सोच के बादशाह टिक गया। सुख सो बस है मुल्क बुलंद। मेरा मुल्क सुख नाल वसी जावे, राज काम चली जावे। नाले गुरु हरगोबिंद साहब ने तो हमला नहीं किया, हमला तो मेरी फौज ने किया, वो दे अपने घर बैठे से, घर बैठे दे उत्ते असी हमला किया, जे साडे बंदे मारे गए तो कसूर साडा ही है, जे दोबारा हमला करांगे फिर साडा नुकसान हो गया, फिर लोगों ने कहना बादशाह मूर्ख है, साधुआं संतां नाल मत्थे लांदा। इस करके बादशाह नूं थोड़ी अकल आई ते अपने आप नूं कंट्रोल विच कीता। कहां बाज की बात सो थोरी। बादशाह सोचण लग पिया भी बाज दी गल नहीं सी कोई एड्डी वड्डी, चलो उन्हां ने बाज रख लिया तां की हो गया। साधु संत महात्मा नूं उदां वी तां लोक गिफ्ट देंदे ने, सेवा करदे ने, थोड़ी जी गल पिछे मैं इन्ने बंदे मरवा बैठा ते अपनी बदनामी करा बैठा, इस तों वड्डी बादशाह दी की बदनामी भी। गुरु साहब साधु संत ते ओ एड्डा वड्डा बादशाह, उहदियां फौजां हार गईयां, 7,000 फौज मारी गई, जुत्तियां भी छड्ड के भज गए,
ਸ਼ਸਤਰ ਸੁੱਟ ਕੇ ਭੱਜ ਗਏ। ਇਸ ਤੋਂ ਵੱਡੀ ਨਮੋਸ਼ੀ ਕੀ ਸੀ? ਬਾਦਸ਼ਾਹ ਕਹਿੰਦਾ ਵੀ ਮੈਂ ਹਾਰ ਵੀ ਗਿਆ, ਬਦਨਾਮੀ ਵੀ ਕਰਾ ਲਈ ਹੈ, ਬੰਦੇ ਵੀ ਮਰਵਾ ਬੈਠਾ, ਥੋੜ੍ਹੀ ਜਿਹੀ ਗੱਲ ਪਿੱਛੇ ਇੰਨੀ ਲੜਾਈ ਮੈਨੂੰ ਛੇੜਨੀ ਨਹੀਂ ਸੀ ਚਾਹੀਦੀ। ਜੇਕਰ ਲੜਿਆ ਨਾ ਤਾਂ ਹਮ ਛੋਰੀ, ਹਾਂ ਜੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਲੜਾਂਗੇ ਸਾਡਾ ਨੁਕਸਾਨ ਹੋਵੇਗਾ, ਇਸ ਕਰਕੇ ਇਹਨੂੰ ਟਾਲਣਾ ਹੀ ਚੰਗਾ। ਹੁਣ ਸੁਣ ਕੇ ਕਿੰਚ ਬੇਗ ਤਬ ਕਹਿਓ, ਕੋਲ ਕਿੰਚ ਬੇਗ ਖੜਾ ਸੀ, ਪਾਤਸ਼ਾਹ ਕਹਿਣ ਲੱਗਾ ਜੇ ਹੁਣ ਗੁਰੂ ਹਰਗੋਬਿੰਦ ਸਾਹਿਬ ਨਾ ਲੜਨ ਤਾਂ ਅਸੀਂ ਵੀ ਨਹੀਂ ਲੜਦੇ। ਕਿੰਚ ਬਾਗ ਕੋਲ ਖੜਾ ਸੀ, ਇਹ ਕਿੰਚ ਬੇਗ ਅਤੇ ਵਜ਼ੀਰ ਖਾਂ ਦੋਵੇਂ ਬੜੇ ਗੁਰੂ ਭਾਈ, ਗੁਰੂ ਦੇ ਪਿਆਰ ਵਾਲੇ, ਦੋਵਾਂ ਦਾ ਹੀ ਗੁਰੂ ਘਰ ਨਾਲ ਬਹੁਤ ਜ਼ਿਆਦਾ ਸਨੇਹ ਸੀ। ਕਿੰਚ ਬੇਗ ਬੋਲਿਆ, ਗੁਰ ਸੁਭਾਵ ਮੈਂ ਨਹੀਂ ਕਹਿ ਲਹਿਓ, ਹੇ ਬਾਦਸ਼ਾਹ ਸਲਾਮਤ, ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਦੇਸ਼ ਨਗਰ ਕੋ ਕੁਛ ਨਾ ਕਹਾ, ਉਹ ਨਾ ਪਬਲਿਕ ਨੂੰ ਤੰਗ ਕਰਦੇ ਨੇ, ਨਾ ਉਹ ਸਰਕਾਰ ਦੇ ਖਿਲਾਫ ਕੋਈ ਬਗਾਵਤ ਕਰਦੇ ਨੇ, ਨਾ ਕਿਸੇ ਨੂੰ ਨਹੱਕਾ ਮਾਰਦੇ ਨੇ। ਉਹ ਤਾਂ ਸਤਿਗੁਰੂ ਸਭਨਾਂ ਦਾ ਭਲਾ ਮਨਾਏਗਾ। ਉਹ ਤਾਂ ਹਰ ਦੁਨੀਆ ਦੇ ਹਰ ਜੀਵ ਦਾ, ਹਿੰਦੂ ਮੁਸਲਮਾਨ ਹਰ ਇਨਸਾਨ ਦਾ ਭਲਾ ਕਰਦੇ। ਉਹਨਾਂ ਦੀ ਨਿਗਾਹ ਵਿੱਚ ਕੋਈ ਆਪਣਾ ਬਗਾਨਾ ਵੱਡਾ ਛੋਟਾ ਨਹੀਂ ਹੈ, ਕਿਸੇ ਨਾਲ ਉਹ ਨਫ਼ਰਤ ਨਹੀਂ ਕਰਦੇ। ਰਹਿ ਸੈਨ ਤਾਂ ਰਣ ਹਠ ਗਹਿ, ਬਸ ਇੱਕੋ ਹੀ ਗੱਲ ਹੈ, ਜੇ ਕੋਈ ਉਹਨਾਂ ਨਾਲ ਅੜੇ ਫਿਰ ਉਹਦਾ ਉਹਨੂੰ ਛੱਡਦੇ ਨਹੀਂ। ਜੇ ਕੋਈ ਮੁਕਾਬਲਾ ਕਰੇ, ਉਹਨਾਂ 'ਤੇ ਹਮਲਾ ਕਰੇ, ਫਿਰ ਤਾਂ ਉਹ ਲੜਦੇ ਆ, ਪਰ ਆਪ ਉਹ ਕਿਸੇ 'ਤੇ ਹਮਲਾ ਨਹੀਂ ਕਰਦੇ, ਉਹ ਕਿਸੇ ਦਾ ਨੁਕਸਾਨ ਨਹੀਂ ਕਰਦੇ, ਉਹ ਤਾਂ ਕਿਸੇ ਨੂੰ ਮਾਰ ਕੇ ਰਾਜ਼ੀ ਨਹੀਂ। ਉਹਦੇ ਹਰ ਇਨਸਾਨ ਦਾ, ਹਰ ਜੀਵ ਜੰਤੂ ਦਾ ਭਲਾ ਕਰਨ ਵਾਲੇ ਮਹਾਂਪੁਰਸ਼ ਹਨ। ਹਾਂਜੀ, ਨਹੀਂ ਫਤੂਰ ਮੁਲਕ ਮੈਂ ਕਰਾਂ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ, ਗੁਰੂ ਹਰਗੋਬਿੰਦ ਸਾਹਿਬ ਆਪਣੇ ਆਪ ਦੇਸ਼ ਵਿੱਚ ਕੋਈ ਫਤੂਰ ਨਹੀਂ ਪਾਣਗੇ, ਕੋਈ ਇਹੋ ਜਿਹਾ ਕੰਮ ਨਹੀਂ ਕਰਨਗੇ ਜਿਹਦੇ ਨਾਲ ਦੁਨੀਆ ਨੂੰ, ਪਬਲਿਕ ਨੂੰ ਕੋਈ ਪਰੇਸ਼ਾਨੀ ਹੋਵੇ। ਸਭ ਕੀ ਰੱਖਿਆ ਪਰ ਹਿਤ ਧਰਾਂ, ਉਹ ਤਾਂ ਸਭ ਦੀ ਰੱਖਿਆ ਕਰਨ ਵਾਲੇ ਨੇ। ਉਹ ਕਹਿੰਦੇ ਵੀ ਹਰ ਇਨਸਾਨ ਸੁਖੀ ਵਸੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਹੋਵੇ, ਸਗਲ ਜਗਤ ਪਰਜਾ ਸੁਖੀ ਹੋਏ ਬਿਰਾਜਾ, ਇਹ ਗੁਰੂ ਸਾਹਿਬ ਦਾ ਸੁਪਨਾ ਹੈ। ਸਾਰੀ ਸ੍ਰਿਸ਼ਟੀ, ਸਾਰਾ ਸੰਸਾਰ, ਸਭ ਦਾ ਹੀ ਭਲਾ ਹੋਵੇ। ਉਹ ਰੋਜ਼ ਅਰਦਾਸ ਕਰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਹਾ ਸ਼ਾਹ ਇਹ ਅੱਛੀ ਬਾਤ, ਬਾਦਸ਼ਾਹ ਕਹਿਣ ਲੱਗਾ ਜੇ ਇਹ ਗੱਲ ਹੈ ਤਾਂ ਫਿਰ ਬੜੀ ਵਧੀਆ ਗੱਲ ਹੈ, ਫਿਰ ਤਾਂ ਲੜਾਈ ਵਾਲਾ ਮਸਲਾ ਹੀ ਕੋਈ ਨਹੀਂ। ਜੇ ਗੁਰੂ ਹਰਗੋਬਿੰਦ ਸਾਹਿਬ ਕਿਸੇ 'ਤੇ ਹਮਲਾ ਨਹੀਂ ਕਰਦੇ, ਕਿਸੇ ਬੰਦੇ ਨੂੰ ਮਾਰਦੇ ਨਹੀਂ, ਕੋਈ ਲੜਾਈ ਨਹੀਂ ਕਰਦੇ, ਫਿਰ ਸਾਨੂੰ ਉਹਨਾਂ ਨਾਲ ਲੜਾਈ ਕਰਨ ਦਾ ਕੋਈ ਫਾਇਦਾ ਨਹੀਂ। ਨਹਿਦਲ ਪਠਹਿ ਹੋਹਿ ਨਰਕਾਤ, ਹੁਣ ਅਸੀਂ ਫੌਜ ਨਹੀਂ ਭੇਜਣੀ, ਹੁਣ ਅਸੀਂ ਦੁਬਾਰਾ ਕੋਈ ਛੇੜ ਨਹੀਂ ਛੇੜਨੀ। ਕਿੰਚ ਬੇਗ ਔਰ ਵਜ਼ੀਰ ਖਾਂ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਮੇਰੇ ਵੱਲੋਂ ਵੀ ਕਹਿ ਦਿਓ ਵੀ ਉਹ ਜਿੱਥੇ ਰਹਿਣਾ ਚਾਹੁਣ ਰਹਿਣ, ਜਿੱਥੇ ਉਹ ਵਿਚਰਨਾ ਚਾਹੁਣ ਵਿਚਰਨ, ਬਸ ਇੰਨਾ ਖਿਆਲ ਰੱਖਣ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਕੋਈ ਕਰਨ। ਹਾਂਜੀ, ਸ਼੍ਰੀ ਅੰਮ੍ਰਿਤਸਰ ਬਸੇ ਨਾ ਸੋਈ, ਹਾਂ ਗੁਰੂ ਹਰਗੋਬਿੰਦ ਨੇ ਹੁਣ ਅੰਮ੍ਰਿਤਸਰ ਨਹੀਂ ਰਹਿਣਾ, ਅਤੇ ਅਸੀਂ ਉਹਨਾਂ ਨਾਲ ਕਿਉਂ ਲੜਾਈ ਕਰੀਏ। ਗਮਨੇ ਦੂਰ ਵਿਗਾੜ ਨਾ ਕੋਈ, ਦੂਰ ਚਲੇ ਗਏ ਨੇ, ਕੋਈ ਸਾਡਾ ਉਹਨਾਂ ਨੇ ਵਿਗਾੜਨਾ ਨਹੀਂ, ਅਸੀਂ ਉਹਨਾਂ ਦਾ ਕੁਛ ਨਹੀਂ ਵਿਗਾੜਨਾ। ਇਮ ਕਹਿ ਉਰਤੇ ਬਾਤ ਬਸਾਰੀ, ਇੱਦਾਂ ਕਹਿ ਕੇ ਬਾਦਸ਼ਾਹ ਨੇ ਉਹ ਲੜਾਈ ਜਿਹੜੀ ਸੀ ਨਾ ਖਤਮ ਕਰ ਦਿੱਤੀ, ਉਹ ਗੱਲ ਵਿਸਰ ਗਈ, ਉਹ ਗੱਲ ਜਿਹੜਾ ਮਸਲਾ ਉਲਝਿਆ ਪਿਆ ਸੀ ਉਹ ਠੰਡਾ ਪੈ ਗਿਆ। ਹਾਂਜੀ, ਕਰੀਮ ਕੂੜ ਚੜ੍ਹਨ ਕੀ ਤਿਆਰੀ, ਅਤੇ ਬਾਦਸ਼ਾਹ ਨੇ ਆਪ ਇੱਥੋਂ ਅੱਗੇ ਜਾਣ ਦੀ ਤਿਆਰੀ ਕਰ ਲਈ, ਉਹ ਲੜਾਈ ਦਾ ਉੱਥੇ ਹੀ ਠੱਪ ਦਿੱਤਾ ਕੰਮ ਸਾਰਾ। ਹਾਂਜੀ, ਇਸ ਪ੍ਰਕਾਰ ਲਵਪੁਰ ਮਹਿ ਸ਼ਾਂਤੀ, ਇਸ ਤਰ੍ਹਾਂ ਲਾਹੌਰ ਸ਼ਹਿਰ ਵਿੱਚ ਵੀ ਸ਼ਾਂਤੀ ਹੋ ਗਈ, ਅਤੇ ਗੁਰੂ ਸਾਹਿਬ ਵੀ ਝਬਾਲ ਤੋਂ ਹੋ ਕੇ, ਤਰਨ ਤਾਰਨ ਤੋਂ ਹੋ ਕੇ ਗੋਇੰਦਵਾਲ ਸਾਹਿਬ ਚੱਲ ਪਏ। ਹੋਤ ਭਈ ਸੁਣ ਕੇ ਸਭ ਭਾਂਤੀ, ਸਭ ਪਾਸੇ ਸ਼ਾਂਤੀ ਹੋ ਗਈ। ਅਬ ਸਤਿਗੁਰ ਕੀ ਕਥਾ ਸੁਣੀ ਜਾ, ਹੁਣ ਸਾਧ ਸੰਗਤ ਜੀ ਗੁਰੂ ਮਹਾਰਾਜ ਦੀ ਕਥਾ ਸੁਣੀਏ। ਜਨਮ ਸਫਲ ਸ਼੍ਰੋਤਾ ਕਰ ਲਈ ਜਾ, ਇਹ ਸੁਣਨ ਵਾਲਿਓ, ਇਹ ਗੁਰੂ ਪਰਮੇਸ਼ਰ ਛੇਵੇਂ ਪਾਤਸ਼ਾਹ ਦੀ ਕਥਾ ਸੁਣਨ ਨਾਲ ਸਾਡਾ ਜਨਮ ਸਫਲਾ ਹੋਵੇਗਾ। ਦੋਹਰਾ ਸ਼੍ਰੀ ਗੁਰੂ ਹਰਗੋਬਿੰਦ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ, ਮੀਰੀਆਂ ਪੀਰੀਆਂ ਦੇ ਮਾਲਕ, ਉਲੰਘੇ ਪੰਥ ਅਸ਼ੇਖ, ਬਾਕੀ ਪਿੰਡਾਂ ਲੰਘ ਕੇ ਪਹੁੰਚੇ ਗੋਇੰਦਵਾਲ, ਤਬ ਸ੍ਰੀ ਗੋਇੰਦਵਾਲ ਸਾਹਿਬ ਆ ਪਹੁੰਚੇ। ਇਹ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਨਮ ਸਥਾਨ ਵੀ ਹੈ, ਬੀਬੀ ਭਾਨੀ ਦੇ ਪੇਕੇ ਗੁਰੂ ਅਰਜਨ ਦੇਵ ਜੀ ਦੇ ਨਾਨਕਿਆਂ ਦਾ ਘਰ ਹੈ, ਅਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਨਗਰੀ ਹੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੇ। ਸ੍ਰੀ ਗੋਇੰਦਵਾਲ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਜੀ ਆ ਗਏ।
तब चतुर कटी दिन शेख सात संगत जी शाम दे कोई पांच छे बजे सन जदों महाराज इत्थे आ गए। हाँ जी चौपाई पुर मह सुध होई तत्काला महाराज दे आउण दी खबर नगर दे विच पहुंच गई। पहला ही सेवादार ने जाके दसता भी गुरु साहब आ रहे हैं, गुरु हरगोबिंद साहब महाराज। हाँ जी मुगल मार गुरु स्पट बिसाला मां बली जोधे दल भंजन गुरसूर मां बड़ जोधा वो परोपकारी पातशाह छे सत हजार तुरकां नूं मार के मुगलां नूं आए हन। रणकर तुरक संभूह संघारे बड़े तुरकां नूं तेग दे घाट जम लोग भेज के जंग फतेह करके आए हन। जेत बचे जे पाज सिधारे जेड़े भज के बचे वो बचे बाकी तो सारे पार लगा दिते। सत हजार चों 150 बंदा मसीह बचिया बाकी सारे 7000 मारे गए। मुगल सखां वड्डा जरनैल 7000 फौज का मालिक मारिया गया। इस थल जोत कटंब गुर आए इत्थे गुरु साहब आ रहे ने साडी नगरी गोइंदवाल विच परिवार समेत आ रहे ने जिनके संग सुपट समुदाय नाल गुरु जी दी फौज भी आ रही है। भाई विधी चंद पेंदे खां वर्गे सूरमे भी आ रहे ने। ताज ताज निज निज काज सिधाए श्री गोइंदवाल साहब दियां संगतां नूं चाह चढ़ गया। ਉਹ ਕਹਿੰਦੇ ਸਤਿਗੁਰੂ ਆਏ ਚਲੋ ਆਪਣੇ ਆਪਣੇ ਕੰਮ ਜੇ ਕੋਈ ਦੁਕਾਨਦਾਰ ਸੀ ਤਾਂ ਉਹਨੇ ਦੁਕਾਨ ਖੁੱਲ੍ਹੀ ਛੱਡ ਦਿੱਤੀ ਦੌੜ ਪਿਆ। ਜੇ ਕੋਈ ਖੇਤਾਂ 'ਚ ਹਲ ਵਾਹੁੰਦਾ ਸੀ ਤਾਂ ਹਲ ਵਾਹੁਣਾ ਛੱਡ ਕੇ ਦੌੜ ਪਿਆ। ਜਿਹੜੀਆਂ ਬੀਬੀਆਂ ਭੈਣਾਂ ਘਰ 'ਚ ਚੁੱਲ੍ਹਾ ਚੌਂਕਾ ਰੋਟੀ ਪ੍ਰਸ਼ਾਦਾ ਦਾਲ ਸਬਜ਼ੀ ਬਣਾਉਂਦੀਆਂ ਉੱਥੇ ਹੀ ਛੱਡ ਕੇ ਦੌੜ ਪਈ ਚਲੋ ਮਹਾਰਾਜ ਦੇ ਦਰਸ਼ਨ ਕਰੀਏ। ਹਾਂਜੀ ਕਹਿ ਗੁਰਦਰ ਸਹਿ ਦੌਰਤ ਆਏ ਸਾਰੇ ਗੋਇੰਦਵਾਲ ਦਾ ਬੱਚਾ ਬੱਚਾ ਬਜ਼ੁਰਗ ਜਵਾਨ ਬੱਚੇ ਬੀਬੀਆਂ ਬੁੱਢੇ ਸਭ ਆ ਗਏ। ਲੈ ਕਰ ਮੇਵਾ ਗਨ ਪਕਵਾਨ ਕੋਈ ਮੇਵੇ ਬਦਾਮ ਲੈ ਆਇਆ ਕੋਈ ਪੱਕੀਆਂ ਮਠਿਆਈਆਂ ਲੈ ਆਇਆ ਕੋਈ ਫਲ ਫਰੂਟ ਲੈ ਆਇਆ ਵੀ ਚਲੋ ਗੁਰੂ ਸਾਹਿਬ ਦਾ ਸਤਿਕਾਰ ਕਰੀਏ ਉਹਨਾਂ ਨੂੰ ਮਿਲੀਏ। ਆਏ ਮਿਲੇ ਸਤਿਗੁਰ ਭਗਵਾਨ ਕੋਈ ਆ ਕੇ ਮਹਾਰਾਜ ਦੇ ਚਰਨਾਂ 'ਤੇ ਬਦਾਮ ਅਤੇ ਕੋਈ ਮਠਿਆਈਆਂ ਅਤੇ ਕੋਈ ਫਲ ਫਰੂਟ ਰੱਖਦਾ ਅਤੇ ਮੱਥੇ ਟੇਕਦੇ ਨੇ। ਧਰ ਪ੍ਰਸਾਦ ਕੋ ਬੰਧਨ ਕੀਨ ਗੁਰੂ ਚਰਨਾਂ 'ਚ ਪ੍ਰਸ਼ਾਦ ਰੱਖ ਕੇ ਤੇ ਮਹਾਰਾਜ ਨੂੰ ਨਮਸਕਾਰ ਕੀਤੀ ਹੈ ਪਿੰਡ ਵਾਲਿਆਂ ਨੇ। ਹੱਥ ਜੋੜ ਸਿੱਖ ਪਏ ਅਧੀਨ ਸਾਰੇ ਗੋਇੰਦਵਾਲ ਸਾਹਿਬ ਦੇ ਸਿੱਖ ਹੱਥ ਜੋੜ ਕੇ ਖੜੇ ਦਰਸ਼ਨਾਂ ਦੇ ਲਈ ਮਹਾਰਾਜ ਦੇ ਦਰਸ਼ਨ ਹੋ ਰਹੇ ਨੇ ਛੇਵੇਂ ਪਾਤਸ਼ਾਹ ਦੇ। ਕਿਰਪਾ ਦ੍ਰਿਸ਼ਟ ਤੇ ਸਰਬ ਨਿਹਾਰੇ ਮਹਾਰਾਜ ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਸਤਿਗੁਰੂ ਹਰਗੋਬਿੰਦ ਸਾਹਿਬ ਨੇ ਸਾਰੀ ਸੰਗਤ ਵੱਲ ਮਿਹਰ ਦੀ ਦ੍ਰਿਸ਼ਟੀ ਨਾਲ ਵੇਖਿਆ ਕਿਰਪਾ ਦ੍ਰਿਸ਼ਟੀ ਕੀਤੀ। ਕੁਸ਼ਲ ਪ੍ਰਸ਼ਨ ਸਭ ਸੰਗ ਉਚਾਰੇ ਇਸ ਬੱਚੇ ਬੱਚੇ ਦਾ ਹਾਲ ਪੁੱਛਿਆ। ਇਹ ਮਹਾਰਾਜ ਦੀ ਵਡਿਆਈ ਸੀ ਜਿੰਨੀ ਸੰਗਤ ਆਉਂਦੀ ਸੀ ਸਾਰਿਆਂ ਵੱਲ ਦ੍ਰਿਸ਼ਟੀ ਪਾਉਂਦੇ ਸੀ ਅਤੇ ਸਾਰਿਆਂ ਨੂੰ ਪੁੱਛਦੇ ਸੀ ਰਾਜੀ ਹੋ ਸੁਖੀ ਹੋ ਪਰਿਵਾਰ ਠੀਕ ਹੈ ਅਤੇ ਸਾਧ ਸੰਗਤ ਜਦੋਂ ਸਤਿਗੁਰੂ ਪੁੱਛ ਲੈਣ ਤਾਂ ਫਿਰ ਦੁੱਖ ਰਹਿੰਦਾ ਹੀ ਕੋਈ ਨਹੀਂ। ਆਖੋ ਸ੍ਰੀ ਵਾਹਿਗੁਰੂ ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦਾ ਜੋ ਕਹੋ ਮੁੱਖੋਂ ਸੇਵਕ ਇਹ ਬੈਸੀਐ ਸੁਖ ਨਾਨਕ ਅੰਤ ਨਾ ਪਾਏ। ਜਦੋਂ ਗੁਰੂ ਪੁੱਛੇ ਆ ਮੇਰੇ ਬੱਚੇ ਆ ਮੇਰੇ ਸਿੱਖ ਅਤੇ ਉਹ ਫਿਰ ਕੋਈ ਸੁੱਖ ਦਾ ਆਨੰਦ ਦਾ ਅੰਤ ਥੋੜ੍ਹਾ ਕਿੱਡੀ ਵੱਡੀ ਗੱਲ ਆ ਉਹ ਉਹਨਾਂ ਸਿੱਖਾਂ ਵਾਸਤੇ ਜਿਹੜੇ ਗੁਰੂ ਨਾਲ ਪ੍ਰੇਮ ਕਰਦੇ ਸੀ ਨਿਹਾਲ ਹੋ ਗਏ ਛੇਵੇਂ ਪਾਤਸ਼ਾਹ ਦੇ ਬਚਨ ਸੁਣ ਕੇ। ਆਸਵਾਸਨ ਕਰ ਸਾਥ ਲਏ ਹੈ ਹਾਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿਲਾਸਾ ਦਿੱਤਾ ਅਤੇ ਨਾਲ ਨਾਲ ਤੁਰ ਪਏ। ਸੰਗਤਾਂ ਸ਼ਬਦ ਪੜ੍ਹਦੀਆਂ ਨੇ ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ ਘਰ ਆਪਣੜੈ ਖੜੀ ਤੱਕਾਂ ਮੈਂ ਮਨ ਚਾਹੋ ਕਨੇਰਾ ਰਾਮ। ਇੱਦਾਂ ਸੰਗਤਾਂ ਦਰਸ਼ਨ ਕਰਦੀਆਂ ਲੈ ਚੱਲੀਆਂ ਗੁਰੂ ਸਾਹਿਬ ਨੂੰ। ਪ੍ਰਥਮ ਬਾਵਲੀ ਨਿਕਟ ਗਏ ਪਹਿਲਾਂ ਸ੍ਰੀ ਬੌਲੀ ਸਾਹਿਬ ਜਿਹੜੀ ਗੁਰੂ ਸਾਹਿਬ ਜੀ ਨੇ 84 ਪੌੜੀਆਂ ਦੀ ਬੌਲੀ ਬਣਾਈ ਹੈ 84 ਲੱਖ ਜੂਨਾਂ ਵਿੱਚੋਂ ਜੀਵ ਆਤਮਾ ਦਾ ਖਹਿੜਾ ਛੁੱਟ ਜਾਵੇ ਐਸੀ ਸੱਚੇ ਪਾਤਸ਼ਾਹ ਨੇ ਵਿੱਧ ਬਣਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਉਸ ਸ੍ਰੀ ਬੌਲੀ ਸਾਹਿਬ 'ਤੇ ਜਾ ਕੇ ਇਸ਼ਨਾਨ ਕੀਤਾ ਹੈ। ਬੰਧਨ ਕੀਨ ਅਗਾਰੀ ਥਰੇ ਕਹਿੰਦੇ ਮਹਾਰਾਜ ਨੇ ਬੌਲੀ ਸਾਹਿਬ ਮੱਥਾ ਟੇਕਿਆ ਹੱਥ ਜੋੜ ਕੇ ਨਮਸਕਾਰ ਕੀਤੀ ਧੰਨ ਗੁਰੂ ਅਮਰਦਾਸ ਜੀ ਨੂੰ ਯਾਦ ਕੀਤਾ। ਡੇਰਾ ਸਕਲ ਵਹਿਰ ਹੀ ਕਰੇ ਸਾਰੀ ਫੌਜ ਨੇ ਉੱਥੇ ਡੇਰਾ ਬਾਹਰ ਹੀ ਕਰ ਲਿਆ। ਬੈਠ ਤਹਾਂ ਗੁਰ ਸਿੱਖਿਆ ਪਠਾਇਓ ਮਹਾਰਾਜ ਉੱਥੇ ਬੈਠ ਗਏ ਬੌਲੀ ਸਾਹਿਬ ਦੇ ਕੋਲ ਜਿੱਥੇ ਗੁਰੂ ਅਮਰਦਾਸ ਜੀ ਦੀਵਾਨ ਲਾਉਂਦੇ ਸੀ ਅੱਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਉੱਥੇ ਬੈਠੇ ਅਤੇ ਉੱਥੇ ਬੈਠ ਕੇ ਇੱਕ ਸੇਵਾਦਾਰ ਨੂੰ ਭੇਜਿਆ ਹੈ। ਸਭ ਕਟੰਬ ਕੋ ਨਿਕਟ ਬੁਲਾਇਓ ਆਪਣਾ ਪਰਿਵਾਰ ਸਾਰਾ ਗੁਰੂ ਅਮਰਦਾਸ ਜੀ ਦਾ ਪਰਿਵਾਰ ਸਾਰਿਆਂ ਨੂੰ ਬੁਲਾ ਲਿਆ। ਪੰਚੋ ਸਾਹਿਬਜ਼ਾਦੇ ਆਨੋ ਪੰਜੇ ਸਾਹਿਬਜ਼ਾਦਿਆਂ ਨੂੰ ਵੀ ਕਿਹਾ ਲੈ ਕੇ ਆਓ ਬਾਬਾ ਗੁਰਦਿੱਤਾ ਜੀ ਬਾਬਾ ਸੂਰਜਮਲ ਜੀ ਬਾਬਾ ਅਣੀ ਰਾਏ ਜੀ ਬਾਬਾ ਅਟਲ ਰਾਏ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ। ਇਹ ਪੰਜੇ ਪੁੱਤਰ
ਬੁਲਾ ਰਹੇ ਨੇ ਕੋਲ ਕਹੋ ਜਾਏ ਬਾਪੀ ਇਸ਼ਨਾਨੋ ਤੇ ਆਪਣੇ ਪੰਜਾਂ ਪੁੱਤਰਾਂ ਨੂੰ ਕਹਿੰਦੇ ਆ ਭਾਈ ਬੇਟਾ ਪਹਿਲਾਂ ਬੌਲੀ ਸਾਹਿਬ ਇਸ਼ਨਾਨ ਕਰੋ। ਸਾਧ ਸੰਗਤ ਜੀ ਇਹ ਗੱਲਾਂ ਗੁਰੂਆਂ ਨੇ ਸਾਨੂੰ ਦੱਸੀਆਂ ਅਤੇ ਅੱਜ ਕੱਲ੍ਹ ਬੌਲੀਆਂ ਅਤੇ ਸਰੋਵਰਾਂ 'ਤੇ ਕਿੰਤੂ ਪਰੰਤੂ ਹੋ ਰਿਹਾ। ਕਹਿੰਦੇ ਗੁਰੂ ਸਾਹਿਬ ਨੂੰ ਕੀ ਲੋੜ ਸੀ ਬੌਲੀਆਂ ਬਣਾਉਣ ਦੀ, ਵੀ ਹੁਣ ਦੱਸੋ ਜੇ ਗੁਰੂ ਸਾਹਿਬ ਨੂੰ ਇੰਨਾ ਕੁ ਗਿਆਨ ਅਸੀਂ ਦੇਣ ਵਾਲੇ ਹੋਈਏ ਤਾਂ ਫਿਰ ਗੁਰੂ ਦੀ ਕੀ ਲੋੜ ਹੈ, ਸਿੱਖ ਹੀ ਗੁਰੂ ਬਣ ਜਾਣਗੇ। ਮਹਾਰਾਜ ਕਹਿੰਦੇ ਪਹਿਲਾਂ ਬੌਲੀ 'ਚ ਇਸ਼ਨਾਨ ਕਰੋ। ਹਾਂਜੀ, ਧਾਏ ਸਿੱਖ ਡੇਰੇ ਮਹਿ ਆਹਿਓ, ਸਾਰੇ ਸਿੱਖ ਗੁਰੂ ਮਹਾਰਾਜ ਦੇ ਆ ਗਏ ਅਤੇ ਸਾਹਿਬਜ਼ਾਦਿਆਂ ਨੂੰ ਵੀ ਸੁਨੇਹਾ ਭੇਜਿਆ ਸਿੱਖ ਦੇ ਰਾਹੀਂ। ਹਾਂਜੀ, ਸਭ ਸੋ ਸਤਿਗੁਰ ਹੁਕਮ ਸੁਣਾਹਿਓ, ਸਾਹਿਬਜ਼ਾਦੇ ਆ ਗਏ ਅਤੇ ਮਹਾਰਾਜ ਨੇ ਹੁਕਮ ਸੁਣਾਇਆ। ਸੁਣ ਸਭ ਗਏ ਕਰਨ ਇਸ਼ਨਾਨ, ਸਾਰੇ ਇਸ਼ਨਾਨ ਕਰਨ ਬੌਲੀ 'ਚ ਥੱਲੇ ਗਏ। 84 ਪੌੜੀਆਂ ਥੱਲੇ ਉਤਰਨਾ ਪੈਂਦਾ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਸ਼੍ਰੀ ਗੋਬਿੰਦਵਾਲ ਸਾਹਿਬ ਦਰਸ਼ਨ ਕੀਤੇ, ਇਸ਼ਨਾਨ ਕੀਤੇ। ਮਰਯਾਦਾ ਇਹ ਹੈ ਇੱਕ ਵਾਰੀ ਇਸ਼ਨਾਨ ਕਰਕੇ ਇੱਕ ਨੰਬਰ ਪੌੜੀ 'ਤੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕਰੇ, ਫਿਰ ਦੂਸਰਾ ਇਸ਼ਨਾਨ ਕਰਕੇ ਦੂਸਰੀ ਪੌੜੀ 'ਤੇ ਬਹਿ ਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰੇ। ਇਸ ਤਰ੍ਹਾਂ 84 ਵਾਰੀ ਗੁਰੂ ਕੇ ਸਿੱਖ ਉੱਥੇ ਅਭਿਆਸੀ ਕਰਦੇ ਹੈ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕਿਰਪਾ ਨਾਲ 84 ਕੱਟੀ ਜਾਂਦੀ ਹੈ। ਇਹ ਗੁਰੂ ਅਮਰਦਾਸ ਦਾ ਬਚਨ ਹੈ। ਕਈ ਲੋਕ ਕਹਿੰਦੇ ਕਿਵੇਂ ਕੱਟੀ ਜਾਂਦੀ, ਅਸੀਂ ਕਹਿੰਦੇ ਹਾਂ ਵੀ ਗੁਰੂ ਨੇ ਕਿਹਾ ਹੈ ਬਸ ਕੱਟੀ ਜਾਂਦੀ। ਵਿਸ਼ਵਾਸ ਤਾਂ ਗੁਰੂ ਦੇ ਬਚਨ 'ਤੇ ਹੋਣਾ ਚਾਹੀਦਾ, ਗੁਰੂ ਦੇ ਬਚਨ 'ਤੇ ਭਰੋਸਾ ਹੋਣਾ ਚਾਹੀਦਾ। ਜੇ ਗੁਰੂ ਇੱਕ ਵਾਰੀ ਕਹਿ ਦੇਵੇ ਤਾਂ ਇੱਕੋ ਵਾਰੀ ਬੇੜਾ ਪਾਰ ਹੋ ਜਾਂਦਾ। ਹਾਂਜੀ, ਮਰਵਾਹੀ ਦਮੋਦਰੀ ਜਾਨ, ਮਾਤਾ ਦਮੋਦਰੀ ਜੀ ਅਤੇ ਮਾਤਾ ਮਰਵਾਹੀ ਜੀ। ਹਾਂਜੀ, ਅਪਰ ਨਾਨਕੀ ਤਿੰਨ ਹੋ ਆਏ, ਮਾਤਾ ਨਾਨਕੀ ਜੀ ਤਿੰਨੇ ਮਹਿਲ ਗੁਰੂ ਹਰਗੋਬਿੰਦ ਸਾਹਿਬ ਦੇ ਆ ਗਏ। ਸ਼ਰਧਾ ਤਹਰ ਕਰ ਨਮੋ ਨਹਾਈ, ਸਾਰੀਆਂ ਮਾਤਾਵਾਂ ਨੇ ਇੱਕ ਪਾਸੇ ਬੀਬੀਆਂ ਵਾਸਤੇ ਹੈ, ਇੱਕ ਪਾਸੇ ਸਿੰਘਾਂ ਵਾਸਤੇ, ਵਿੱਚ ਪਰਦਾ ਬਣਿਆ ਹੋਇਆ। ਮਾਤਾ ਜੀ ਨੇ ਵੱਖਰੇ ਪਾਸੇ ਇਸ਼ਨਾਨ ਕੀਤਾ, ਸਾਹਿਬਜ਼ਾਦਿਆਂ ਨੇ ਦੂਜੇ ਪਾਸੇ ਇਸ਼ਨਾਨ ਕੀਤਾ। ਸ਼੍ਰੀ ਗੁਰਦਿੱਤਾ ਆਦਿਕ ਨੰਦ, ਬਾਬਾ ਗੁਰਦਿੱਤਾ ਜੀ ਅਤੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ ਇਸ਼ਨਾਨ ਕੀਤਾ। ਕਰੇ ਇਸ਼ਨਾਨ ਬਿਲੋਕ ਆਨੰਦ, ਸਾਰਿਆਂ ਨੇ ਇਸ਼ਨਾਨ ਕੀਤਾ, ਦਰਸ਼ਨ ਕੀਤੇ ਸ਼੍ਰੀ ਬੌਲੀ ਸਾਹਿਬ ਜੀ ਦੇ। ਸ਼੍ਰੀ ਹਰਗੋਬਿੰਦ ਮੱਜਣ ਕੀਨਾ, ਗੁਰੂ ਹਰਗੋਬਿੰਦ ਸਾਹਿਬ ਆਪ ਵੀ ਇਸ਼ਨਾਨ ਕੀਤਾ ਸ਼੍ਰੀ ਬੌਲੀ ਸਾਹਿਬ ਵਿੱਚ। ਹਾਂਜੀ, ਬੈਠੇ ਸੰਗਤ ਸਹਿਤ ਪ੍ਰਵੀਨ, ਸੰਗਤ ਸਮੇਤ ਸਤਿਗੁਰੂ ਬੈਠ ਕੇ ਦੀਵਾਨ ਲਾ ਲਿਆ। ਸ਼੍ਰੀ ਗੁਰ ਅਮਰ ਅੰਸ ਮਿਲ ਆਏ, ਗੁਰੂ ਅਮਰਦਾਸ ਮਹਾਰਾਜ ਦੇ ਸਾਹਿਬਜ਼ਾਦੇ, ਉਹਨਾਂ ਦੇ ਪੋਤਰੇ, ਉਹ ਸਾਰੇ ਪਰਿਵਾਰ ਦੇ ਜੀ ਆਏ। ਭਾਂਤ ਭਾਂਤ ਭਗਵਾਨ ਸੋ ਲਿਆਏ, ਉਹ ਬੜੀਆਂ ਸੋਹਣੀਆਂ ਮਠਿਆਈਆਂ, ਫਲ ਫਰੂਟ ਗੁਰੂ ਸਾਹਿਬ ਨੂੰ ਮੱਥਾ ਟੇਕਣ ਲਈ ਲੈ ਕੇ ਸਤਿਕਾਰ ਵਜੋਂ। ਜਥਾ ਯੋਗ ਮਿਲ ਸਭ ਕੇ ਸਾਥ, ਜਥਾ ਯੋਗ ਸਾਰਿਆਂ ਨੂੰ ਮਿਲ ਕੇ, ਸ਼੍ਰੀ ਗੋਬਿੰਦਵਾਲ ਸਾਹਿਬ ਜਿੰਨੇ ਵੀ ਸੰਗਤਾਂ ਸੀ, ਗੁਰੂ ਪਰਿਵਾਰ ਸੀ, ਭੱਲੇ ਸਾਹਿਬਜ਼ਾਦੇ, ਉਹਨਾਂ ਨੂੰ ਮਿਲ ਕੇ। ਕੁਸ਼ਲ ਪ੍ਰਸ਼ਨ ਸੁਣ ਕਰ ਕਹਿ ਨਾਥ, ਸਾਰਿਆਂ ਦਾ ਸੁੱਖ ਸ਼ਾਂਤ ਪੁੱਛੀ, ਗੁਰੂ ਸਾਹਿਬ ਨੇ ਹਾਲ ਚਾਲ ਪੁੱਛਿਆ। ਪੁੰਨ ਤਤ ਛਿਨ ਉੱਠ ਗੁਰੂ ਸਧਾਰੇ, ਫਿਰ ਮਹਾਰਾਜ ਉੱਠ ਕੇ ਗਏ ਹਨ। ਜਹ ਰਹਿ ਸ਼੍ਰੀ ਗੁਰ ਅਮਰ ਚਬਾਰੇ, ਚਵਾਰਾ ਸਾਹਿਬ ਜਿੱਥੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ 22 ਸਾਲ ਗੁਰਤਾ ਗੱਦੀ 'ਤੇ ਰਹੇ ਨੇ, ਉਸ ਚਬਾਰੇ ਵਿੱਚ ਹੀ ਵਾਸ ਕੀਤਾ। ਅੱਜ ਵੀ ਉੱਥੇ ਸਾਧ ਸੰਗਤ ਜੀ ਉਹ ਕਿੱਲੀ ਮੌਜੂਦ ਹੈ, ਜਿਹਨੂੰ ਫੜ ਕੇ ਮਹਾਰਾਜ ਸਾਰੀ ਸਾਰੀ ਰਾਤ ਖੜ੍ਹੇ ਰਹਿੰਦੇ ਅਤੇ ਭਜਨ ਕਰਿਆ ਕਰਦੇ ਸਨ। ਉੱਥੋਂ ਇੱਕ ਸਾਹਮਣੇ ਖਿੜਕੀ ਸੀ, ਸੰਗਤਾਂ ਆਉਂਦੀਆਂ ਸਨ, ਮਹਾਰਾਜ ਖੜ੍ਹੇ ਹੁੰਦੇ ਸੀ ਕਿੱਲੀ ਫੜ ਕੇ, ਬਿਰਧ ਅਵਸਥਾ ਸੀਗੀ ਅਤੇ ਕਿੱਲੀ ਫੜ ਕੇ ਖੜ੍ਹੇ ਸਾਰਾ ਸਾਰਾ ਦਿਨ ਭਜਨ ਕਰੀ ਜਾਣਾ। ਉੱਥੋਂ ਸੰਗਤਾਂ ਨੇ ਮੱਥਾ ਟੇਕਣਾ, ਖਿੜਕੀ 'ਚੋਂ ਦਰਸ਼ਨ ਕਰਕੇ ਚਲੇ ਜਾਣਾ ਅਤੇ ਉਸ ਜਗ੍ਹਾ 'ਤੇ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਚੁਬਾਰਾ ਸਾਹਿਬ ਮੱਥਾ ਟੇਕਿਆ। ਸਨਾ ਸਨਾ ਪਰ ਅੰਤਰ ਗਏ, ਇੱਥੇ ਸਾਧ ਸੰਗਤ ਜੀ ਚੁਬਾਰਾ ਸਾਹਿਬ ਵਿੱਚ ਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਨਮ ਸਥਾਨ ਹੈ, ਇੱਥੇ ਹੀ ਗੁਰੂ ਰਾਮਦਾਸ ਪਾਤਸ਼ਾਹ ਜੋਤੀ ਜੋਤ ਸਮਾਏ ਨੇ। ਇਹ ਬੜੀ ਮਹਾਨ ਪਵਿੱਤਰ ਧਰਤੀ ਹੈ ਸ਼੍ਰੀ ਚੁਬਾਰਾ ਸਾਹਿਬ। ਹਾਂਜੀ, ਦਰਸ਼ਨ ਜਾਏ ਕਰਤ ਤਬ ਭਏ, ਜਾ ਕੇ ਮਹਾਰਾਜ ਦੇ ਦਰਸ਼ਨ ਕੀਤੇ ਹਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ। ਕਰ ਬੰਧਨ ਰਜ ਮਸਤਕ ਲਾਈ, ਗੁਰੂ ਹਰਗੋਬਿੰਦ ਸਾਹਿਬ ਨੇ ਮੱਥਾ ਟੇਕਿਆ ਅਤੇ ਚੁਬਾਰੇ ਸਾਹਿਬ ਦੀ ਧੂੜ ਚੁੱਕ ਕੇ ਨਾ ਮੱਥੇ ਨੂੰ ਲਾਈ ਹੈ ਕਿ ਜਿੱਥੇ ਅਜਾਇਬ ਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਪਾਲਿਆ, ਲੈ ਧੂਰ ਮੁੱਖ ਲਾਵਾ। ਧਰਿਓ ਧਿਆਨ ਕਰ ਬਿਨਾ ਅਲਾਈ, ਅਤੇ ਗੁਰੂ ਸਾਹਿਬ ਦੇ ਗੁਰੂ ਅਮਰਦਾਸ ਦੇ ਚਰਨਾਂ ਦਾ ਧਿਆਨ ਧਰ ਕੇ ਨਾ ਛੇਵੇਂ ਪਾਤਸ਼ਾਹ ਅਰਦਾਸ ਕਰਦੇ ਹੈ। ਹਟੇ ਗੁਰੂ ਨੇ ਵੇਸ ਕੋ ਆਏ, ਅਤੇ ਨਮਸਕਾਰ ਕਰਕੇ ਮੱਥਾ ਟੇਕ ਕੇ ਜਿੱਥੇ ਡੇਰਾ ਸੀ ਉੱਥੇ ਆ ਗਏ ਫੌਜਾਂ ਦੇ ਵਿੱਚ। ਉੱਥੇ ਮਹਾਰਾਜ ਨੇ ਆਸਣ ਲਾਇਆ। ਉਸ ਤੋਂ ਅਗਲੀ ਕਥਾ ਸਾਧ ਸੰਗਤ ਜੀ ਆਪਾਂ ਅੱਗੇ ਸਰਵਣ ਕਰਾਂਗੇ।